हेलो, सत श्री अकाल जी। तुहाडा सब दा स्वागत है मेरे चैनल ते। अज मैं तुहाडे नाल शेयर करांगी, अज कल जिवें गर्मी दे विच कुर्तियां आंदियां ने, जिवें इन्हां दे फ्रंट दा डिज़ाइन होर हुंदा ते बैक दा डिज़ाइन अपना होर हुंदा ते स्लीव्स अपनियां अलग डिज़ाइन दे दित्तियां हुंदियां ने, ते आपां इन्हां दी कटिंग किस तरां करनी है इहदे विच मैं तुहानूं सारे टिप्स दस्सूंगी कटिंग करन दे। तुसीं वीडियो नूं पूरा ध्यान नाल देखो। सब तो पहला असी इहदा नाप जान लैने आ। लंबाई इहदी करनी है मैं 44 तैयार, तो चेस्ट करनी है मैं 21.5 तैयार, कमर हैगी है मेरी 20.5, हिप हैगी 24.5 इंच, तीरा हैगा मेरा 14 इंच, बांह 16 इंच, तो मूहरी मैं रखनी है 6.5 इंच। ये नाप के अकॉर्डिंग हम असी इहदी कटिंग करेंगे। इस तरह ये अपना बैक साइड आ, तो ये अपना हैगा फ्रंट साइड, तो ये साइड ते स्लीव्स ने। पहला इहदे विच इस तरह ये एक लाइन वांगू लग्या होया, इत्थों असी इहनू कट कर लांगे। ये अपने दोनों पल्ले अलग अलग हो गए ने। ये अपना हैगा फ्रंट पीस। फ्रंट पीस दे सेंटर च पहला पैनल बनिया होया, तो ये आप सेंटर चो इतों आप इन कपड़े फोल्ड कर लेंगे। सब तो पहला उपर जेड़े टेढ़ा मेढ़ा कपड़ा वा असी इनू सीधा कर लेंगे। पहला मैं लाऊंगी तीरे का निशान 7 इंच, फिर मैं लौंगी आर्म होल का निशान 7.5 इंच। ये मैं प्लेट्स वाला बनाना इसलिए मैं 7.5 इंच लगा रही हूँ। फिर मैं लगाऊंगी कमर का निशान, ये मैं लगाऊंगी 14.5। फिर मैं 24 इंच हिप का निशान लगाऊंगी। ये सारे निशाना असी सीधे कर लेंगे। उस तो बाद मैं लगाऊंगी लंबाई का निशान। लंबाई रखनी है मैं 44 तैयार, तो मैं 44.5 एक निशान लाऊंगी। कई बार इन्हां दी लंबाई ज़्यादा होंदी है, तो फिर आपां नूं ये जिवें नीचे बॉर्डर बनिया होया, तो बॉर्डर नूं आपां नूं उपर चक के लगाना पैंदा इस तरह, तो इत्थे एक प्लेट पा के बॉर्डर नूं उपर चक्किया जांदा। इधरों लगाऊंगी मैं 10.5 ते चेस्ट का निशान। चेस्ट हैगी 21.5, तो 11.25 ते मैं एक निशान लगाऊंगी। 7 इंच ते बॉक्स बना लाँगे एक। साढ़े इक्की का हाफ आ गया 11.25, 11.25 ते निशान लगाता। उस तो बाद मैं लाऊंगी कमर का निशान। कमर हैगी 20.5, 20.5 का हाफ आ गया 10.25, तो प्लेट्स वाला बनाना तो 1/2 इंच मैं होर निशान लाऊंगी इहदा। हिप हैगी 24.5, तो मैं 12.25 ते मार्क करूंगी। ये साडा फिटिंग वाला मार्क हो गया। उस तो बाद असी जिहड़ा बाहरली साइड मार्जन देना, इत्थे मैं लाऊंगी 1.5 इंच, इत्थे 2 इंच लाऊंगी एक्सट्रा कपड़ा, इत्थे भी 2 इंच लाऊंगी। इन्हां नूं भी मिला देंगे असी। हुण मैं करूंगी फ्रंट वाले आर्म होल की कटिंग। इत्थे मैं लौंगी 1 इंच दे मार्क।
ਇਹਦਾ ਪਿਛਲਾ ਨੈਕ ਆ ਜਿਹੜਾ ਉਹ 2.5-3 ਇੰਚ ਬਣਾਉਣਾ, ਇਸ ਕਰਕੇ ਮੈਂ ਇਹਦਾ 7 ਇੰਚ ਅਤੇ ਤੀਰਾ ਲਗਾ ਰਹੀ ਹਾਂ। ਅਗਰ ਸਾਡਾ ਨੈਕ ਡੀਪ ਹੋਵੇ ਤਾਂ ਫਿਰ 6 ਜਾਂ 6.5 'ਤੇ ਤੀਰੇ ਦੀ ਕਟਿੰਗ ਹੁੰਦੀ ਆ। ਹੁਣ ਅਸੀਂ ਇਹ ਨਿਸ਼ਾਨਾ 'ਤੇ ਕਟਿੰਗ ਕਰ ਲਾਂਗੇ। ਹੁਣ ਮੈਂ ਲਾਉਂਗੀ ਪਲੇਟਸ 'ਤੇ ਨਿਸ਼ਾਨ। ਪਲੇਟਸ ਦਾ ਨਿਸ਼ਾਨ ਮੇਰਾ ਆ ਰਿਹਾ 12.5 'ਤੇ, 12.5 ਤੋਂ ਲੈ ਕੇ 18.5 ਇੰਚ ਤੱਕ ਮੈਂ ਪਲੇਟ ਦਾ ਨਿਸ਼ਾਨ ਲਾਉਂਗੀ। ਇੱਧਰੋਂ ਮੈਂ ਲਾਉਂਗੀ 3.5 ਇੰਚ 'ਤੇ। ਇਹ ਪਲੇਟਸ ਦੇ ਨਿਸ਼ਾਨ ਅਸੀਂ ਕਿਸ ਤਰ੍ਹਾਂ ਲਾਉਣੇ ਆ, ਕਿਵੇਂ ਪਲੇਟਸ ਪਾਉਣੇ ਆ, ਇਹਦੀ ਵੀਡੀਓ ਵੀ ਮੈਂ ਪਹਿਲਾਂ ਅਪਲੋਡ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਸਾਡੇ ਫਰੰਟ ਪੀਸ ਦੀ ਕਟਿੰਗ ਹੋ ਗਈ। ਹੁਣ ਅਸੀਂ ਇਹ ਬੈਕ ਪੀਸ ਦੀ ਕਟਿੰਗ ਕਰਾਂਗੇ। ਉਸੇ ਤਰ੍ਹਾਂ ਜਿੰਨਾ ਸਾਨੂੰ ਘੇਰਾ ਚਾਹੀਦਾ, ਘੇਰੇ ਦੇ ਵਿੱਚ 3 ਇੰਚ ਐਡ ਕਰਕੇ ਅਸੀਂ ਕੱਪੜੇ ਨੂੰ ਡਬਲ ਕਰ ਲਾਂਗੇ। ਫਰੰਟ ਪੀਸ ਦੇ ਵਿੱਚ ਤਾਂ ਆਪਾਂ ਇਹ ਜਿਹੜਾ ਫਰੰਟ ਪੀਸ ਦੇ ਵਿੱਚ ਤਾਂ ਆਪਾਂ ਇਹ ਜਿਹੜਾ ਡਿਜ਼ਾਈਨ ਬਣਿਆ ਹੋਇਆ ਸੀ ਇਹਦਾ ਸੈਂਟਰ ਕੀਤਾ ਸੀਗਾ, ਇਹਦਾ ਸੈਂਟਰ ਕਰਕੇ ਫਿਰ ਕਟਿੰਗ ਕੀਤੀ ਸੀ। ਇਹ ਬੈਕ ਪੀਸ ਆਪਣੇ ਕੋਲ ਸਾਰਾ ਆਲ ਓਵਰ ਹੀ ਆ, ਇਹਦਾ ਆਪਾਂ ਨੂੰ ਜਿੰਨਾ ਘੇਰਾ ਚਾਹੀਦਾ ਘੇਰੇ ਦੇ ਵਿੱਚ 3 ਐਡ ਕਰਕੇ ਉਨਾ ਅਸੀਂ ਕੱਪੜੇ ਨੂੰ ਫੋਲਡ ਕਰ ਲਾਂਗੇ। ਮੈਂ ਫਰੰਟ ਪੀਸ ਨੂੰ ਬੈਕ ਪੀਸ ਦੇ ਉੱਪਰ ਚੰਗੀ ਤਰ੍ਹਾਂ ਸੈੱਟ ਕਰਕੇ ਰੱਖ ਲਿਆ। ਹੁਣ ਅਸੀਂ ਇਹਦੇ ਨਾਲ ਨਾਲ ਅਸੀਂ ਕਟਿੰਗ ਕਰ ਦੇਣੀ ਹੈ। ਇੱਥੋਂ ਤੱਕ ਤਾਂ ਸੇਮ ਕਟਿੰਗ ਕਰਨੀ ਆ, ਇਸ ਤੋਂ ਬਾਅਦ ਅਸੀਂ ਇਹਦੇ ਬਰਾਬਰ ਕਟਿੰਗ ਨਹੀਂ ਕਰਨੀ। ਇਹ ਆਪਣਾ ਫਰੰਟ ਵਾਲਾ ਆਰਮ ਹੋਲ ਆ, ਇੱਥੇ ਆਪਾਂ ਪਿਛਲੇ ਆਰਮ ਹੋਲ ਦੀ ਕਟਿੰਗ ਕਰਨੀ ਹੈ। ਇਹ ਮੈਂ 1 ਇੰਚ 'ਤੇ ਲਗਾਇਆ ਸੀਗਾ, ਹੁਣ ਆਪਾਂ 1 ਇੰਚ ਹੋਰ ਐਕਸਟਰਾ ਲੈ ਲੈਣਾ ਪਿਛਲੇ ਦਾ, 1 ਇੰਚ ਹੋਰ ਐਕਸਟਰਾ ਲੈ ਲੈਣਾ ਵਾ ਆਪਣਾ ਪਿਛਲੇ ਮੋਢੇ ਦੀ ਕਟਿੰਗ ਦਾ। ਅਤੇ ਇੱਥੇ ਆਪਾਂ ਆਰਮ ਹੋਲ ਪਾਵਾਂਗੇ। ਇੱਥੇ ਅਸੀਂ ਕੱਟ ਲਗਾ ਲਾਂਗੇ। ਇਹ ਸਾਡੇ ਅਗਲੇ ਅਤੇ ਪਿਛਲੇ ਪੱਲੇ ਦੀ ਕਟਿੰਗ ਹੋ ਗਈ। ਹੁਣ ਦੇਖਣਾ ਅਸੀਂ ਇਹ ਸਾਡੇ ਕੋਲ ਕੱਪੜਾ ਬਚਿਆ ਅਤੇ ਇਹਦੇ ਵਿੱਚੋਂ ਅਸੀਂ ਸਲੀਵਸ ਕਿਵੇਂ ਬਣਾਉਣੀਆਂ ਹਨ। ਅਤੇ ਇਹਦੇ ਵਿੱਚ ਆਪਣੀ ਬਾਂਹ ਪੂਰੀ ਨਹੀਂ ਹੁੰਦੀ ਇਸ ਕੱਪੜੇ ਦੇ ਵਿੱਚ, ਇਸ ਲਈ ਆਪਾਂ ਨੂੰ ਇੱਥੇ ਜੋੜ ਲਾਉਣਾ ਪੈਂਦਾ। ਇਹ ਜੋੜ ਕਿਵੇਂ ਲਾਉਣਾ ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਕਈ ਵਾਰ ਕਈ ਕਰਦੇ ਆ ਨਾ, ਇੱਥੇ ਜਿਵੇਂ ਸੈਂਟਰ 'ਚ ਜੋੜ ਲਗਾ ਲਿਆ ਅਤੇ ਬਾਂਹ ਬਣਾਤੀ, ਉਹ ਸੈਂਟਰ 'ਚ ਜੋੜ ਲੱਗਿਆ ਹੋਇਆ ਬਹੁਤ ਭੈੜਾ ਲੱਗਦਾ, ਇਸ ਕਰਕੇ ਆਪਾਂ ਇਹਦਾ ਜੋੜ ਕਿਵੇਂ ਲਗਾਉਣਾ। ਇਹ 2 ਪੀਸ ਆ, ਇੱਕ ਦੂਸਰੇ ਦੇ ਉੱਪਰ ਮੈਂ ਸੈੱਟ ਕਰਕੇ ਰੱਖ ਲਏ ਨੇ। ਹੁਣ ਆਪਾਂ ਨੂੰ ਜਿੰਨੀ ਬਾਂਹ ਦੀ ਲੰਬਾਈ ਚਾਹੀਦੀ ਹੈ ਉਨੀ ਆਪਾਂ ਕਟਿੰਗ ਕਰ ਲੈਣੀ ਹੈ। ਬਾਂਹ ਦੀ ਲੰਬਾਈ ਕਰਨੀ ਹੈ ਮੈਂ 17 ਤਿਆਰ। ਤਾਂ ਮੈਂ 18 ਇੰਚ 'ਤੇ ਕਟਿੰਗ ਕਰੂੰਗੀ। ਇਹ 2 ਪੀਸ ਨੇ, 2 ਪੀਸ ਵਿੱਚੋਂ ਆਪਣਾ ਮੋਢਾ ਪੂਰਾ ਨਹੀਂ ਹੋ ਰਿਹਾ। ਹੁਣ ਆਪਾਂ ਇਹ ਜੋੜ ਕਿਵੇਂ ਲਾਉਣੇ ਆ। ਆਪਣੇ ਕੋਲ 2 ਪੀਸ ਹੋਰ ਪਏ ਨੇ, ਇਹ ਆਪਣੇ ਕੋਲ ਅਜੇ ਡਿਜ਼ਾਈਨ ਬਾਕੀ ਆ ਅਤੇ ਇਹਦੇ ਵਿੱਚੋਂ ਵੀ ਆਪਾਂ 2 ਪੀਸ ਕੱਟ ਲੈਣੇ ਨੇ। ਜਿੰਨਾ ਇਹ ਬਾਂਹ ਨੂੰ ਕੱਟਿਆ ਉਨਾ ਹੀ ਇਸ ਨੂੰ ਕੱਟ ਲੈਣਾ। ਸਲੀਵਸ ਬਣਾਉਣ ਲਈ 2 ਪੀਸ ਮੇਰੇ ਕੋਲ ਇਹ ਨੇ ਅਤੇ 2 ਪੀਸ ਮੇਰੇ ਕੋਲ ਇਹ ਨੇ। ਹੁਣ ਇਹ 2 ਪੀਸ ਦੇ ਵਿੱਚੋਂ ਤਾਂ ਆਪਣਾ ਮੋਢਾ ਪੂਰਾ ਆ ਨਹੀਂ ਗਿਆ ਅਤੇ ਆਪਾਂ ਇਸ ਤਰ੍ਹਾਂ ਕਰਨਾ, ਇਹ 2 ਪੀਸ ਨੂੰ ਡਬਲ ਫੋਲਡ ਕਰ ਲੈਣਾ ਅਤੇ ਜਿਹੜੇ ਦੂਜੇ ਪੀਸ ਆ ਉਹਨਾਂ ਨੂੰ ਇਸ ਤਰ੍ਹਾਂ ਇਹਦੇ ਨਾਲ ਰੱਖ ਲੈਣਾ, ਨਾਲ ਰੱਖ ਕੇ ਇੱਥੇ ਅਸੀਂ ਇਹਨਾਂ ਨੂੰ ਜੋੜ ਲਗਾ ਦਾਂਗੇ। ਇਹ ਅੱਗੇ ਪਿੱਛੇ ਦੋਨੋਂ ਸਾਈਡ ਜੋੜ ਆ ਜਾਊਗਾ ਆਪਣੇ ਕੋਲ। ਇਹ ਜੋੜ ਪਾ ਕੇ
बाकी दी कटिंग आपां जोड़ पा के उस तो बाद करांगे। एक कमीज दी कटिंग साड़ी कंप्लीट होगी। ये साड़े फ्रंट ते बैक ने दोनों पीस ते ये साड़े स्लीव्स हो गए ने। अगर तुहानू मेरी वीडियो पसंद आई होवे तां लाइक करना, शेयर करना ते मेरे चैनल नू सबसक्राइब जरूर करना। थैंक यू फॉर वॉचिंग।